नमस्कार जी, तुहाडा सारिਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ ਆਪਾਂ ਵਾਰਡ ਅਟੈਂਡੈਂਟ ਦੇ ਜਿਹੜੇ ਕੁਐਸਚਨ ਆਨਸਰ ਆ ਉਹ ਕਰ ਰਹੇ ਹਾਂ। ਤਾਂ ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਉਹ ਆਪਣਾ ਰਹੂਗਾ ਪਾਰਟ 8 ਦੇ ਉੱਤੇ, ਠੀਕ ਹੈ ਨਾ। ਪਾਰਟ 8 ਬਾਰੇ ਆਪਾਂ ਅੱਜ ਦੇ ਟੌਪਿਕ ਦੇ ਵਿੱਚ ਗੱਲ ਕਰਾਂਗੇ। ਪਾਰਟ 8ਵਾਂ ਆਪਣਾ ਤਾਂ ਹਿਊਮਨ ਬੋਡੀ ਦੇ ਜਿਹੜੇ MCQ ਹੈ ਉਹ ਆਪਾਂ ਇੱਕ ਜਿਹੜੀ ਪ੍ਰੀਵੀਅਸ ਵੀਡੀਓ ਸੀ ਜਿਹੜਾ ਆਪਣਾ ਪਾਰਟ 7 ਸੀਗਾ ਉਹਦੇ ਵਿੱਚ ਆਪਾਂ ਪੂਰੇ ਕਰ ਲਏ ਸੀਗੇ। ਤਾਂ ਅੱਜ ਆਪਣਾ ਪਾਰਟ 8 ਹੈ ਜਿਹੜਾ ਹਿਊਮਨ ਬੋਡੀ ਦੇ ਉੱਤੇ ਇਹ ਵੀ ਰਹਿਣ ਵਾਲਾ ਹੈ। ਜਿਹੜਾ ਆਪਣਾ ਪ੍ਰੀਵੀਅਸ ਪਾਰਟ ਸੀ ਉਹਦੇ ਵਿੱਚ ਆਪਾਂ ਨੇ ਦੱਸਿਆ ਸੀਗਾ, ਯਾਨੀ ਕਿ ਉਹਦੇ ਵਿੱਚ ਆਪਾਂ ਨੇ MCQ ਟਾਈਪ ਲਏ ਸੀਗੇ, ਪਰ ਇਹਦੇ ਵਿੱਚ ਆਪਾਂ ਸਿੰਪਲ ਜਿਹੜੇ ਕੁਐਸਚਨ ਆ ਉਹ ਲਏ ਨੇ ਤਾਂ ਕਿ ਜਲਦੀ ਤੋਂ ਜਲਦੀ ਆਪਾਂ ਜਿਹੜੀ ਤਿਆਰੀ ਹੈ ਉਹ ਕਰ ਸਕੀਏ। ਤਾਂ ਚੱਲਾਂ ਅੱਜ ਦੀ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤਾਂ ਇਹ ਜਿਹੜੇ ਹੈਗੇ ਨੇ ਹਿੰਦੀ 'ਚ ਨੇ, ਤਾਂ ਤੁਸੀਂ ਇਹਨੂੰ ਧਿਆਨ ਨਾਲ ਥੋੜ੍ਹਾ ਸਮਝ ਲਿਓ। ਜਿਵੇਂ ਪਹਿਲੇ ਜਿਹੜਾ ਮਨੁੱਖ ਦਾ ਹਿਰਦਾ ਉਹ 1 ਮਿੰਟ ਦੇ ਵਿੱਚ ਕਿੰਨੀ ਵਾਰ ਧੜਕਦਾ ਹੈ, ਉਹ ਜਿਹੜਾ 72 ਵਾਰ ਹੈ ਉਹ 1 ਮਿੰਟ 'ਚ ਧੜਕਦਾ ਹੈ। ਉਸ ਤੋਂ ਬਾਅਦ ਜਿਹੜਾ ਦੂਜਾ ਕੁਐਸਚਨ ਹੈ ਹਿਊਮਨ ਸਕਲ, ਯਾਨੀ ਕਿ ਜਿਹੜੀ ਮਾਨਵ ਦੀ ਖੋਪੜੀ ਹੁੰਦੀ ਹੈ ਉਹਦੇ ਵਿੱਚ ਕਿੰਨੀਆਂ ਹੱਡੀਆਂ ਹੁੰਦੀਆਂ ਨੇ, ਉਹਦੇ ਵਿੱਚ 8 ਹੱਡੀਆਂ ਹੁੰਦੀਆਂ ਨੇ। ਉਸ ਤੋਂ ਬਾਅਦ ਜਿਹੜਾ ਇੱਕ ਸਵਸਥ ਜਿਹੜਾ ਮਨੁੱਖ ਹੁੰਦਾ ਹੈ ਉਹਦੀ ਸਵਸ਼ਨ ਗਤੀ ਜਿਹੜਾ ਇੱਕ ਸਵਸਥ ਜਿਹੜਾ ਮਨੁੱਖ ਹੁੰਦਾ ਹੈ ਉਹਦੀ ਜਿਹੜੀ ਸਵਸ਼ਨ ਦੀ ਗਤੀ ਹੁੰਦੀ ਹੈ ਉਹ ਕਿੰਨੀ ਹੁੰਦੀ ਹੈ, ਉਹ ਹੁੰਦੀ ਹੈ 16 ਤੋਂ 18। ਉਸ ਤੋਂ ਬਾਅਦ ਚੌਥਾ ਕੁਐਸਚਨ ਹੈ ਜਿਹੜਾ ਹਿਊਮਨ ਬ੍ਰੇਨ ਹੈ, ਯਾਨੀ ਕਿ ਜਿਹੜਾ ਮਨੁੱਖ ਦਾ ਦਿਮਾਗ ਹੈ ਉਹਦਾ ਵਜ਼ਨ ਕਿੰਨਾ ਹੁੰਦਾ ਹੈ, ਉਹਦਾ ਹੁੰਦਾ 1350 ਗ੍ਰਾਮ। ਜਿਹੜਾ ਮਨੁੱਖ ਦਾ ਦਿਮਾਗ ਹੈ ਉਹਦਾ ਵਜ਼ਨ 1350 ਗ੍ਰਾਮ ਹੁੰਦਾ ਹੈ। ਉਸ ਤੋਂ ਬਾਅਦ ਮਨੁੱਖ ਦਾ ਸਭ ਤੋਂ ਵੱਡਾ ਭਾਗ ਕਿਹੜਾ ਹੈ, ਉਹ ਹੈ ਸੈਰੇਬਰਮ। ਠੀਕ ਹੈ, ਮਨੁੱਖ ਦੇ ਦਿਮਾਗ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਭਾਗ ਹੈ ਉਹਨੂੰ ਸੈਰੇਬਰਮ ਕਹਿੰਦੇ ਨੇ। ਉਸ ਤੋਂ ਬਾਅਦ 6ਵਾਂ ਕੁਐਸਚਨ ਹੈ ਕਿਡਨੀ ਦਾ ਵਜ਼ਨ ਕਿੰਨਾ ਹੁੰਦਾ ਹੈ, ਉਹ ਹੁੰਦਾ 150 ਗ੍ਰਾਮ। ਜਿਵੇਂ ਤੁਹਾਨੂੰ ਪਤਾ ਹੈ ਕਿ ਵਾਰਡ ਅਟੈਂਡ ਦਾ ਜਦੋਂ ਤੁਸੀਂ ਪੇਪਰ ਦੇਣ ਜਾਓਗੇ ਤਾਂ ਜਿਹੜੀ ਤੁਹਾਡੀ ਡਿਊਟੀ ਹੈ ਉਹ ਜ਼ਿਆਦਾਤਰ ਹਸਪੀਟਲ ਦੇ ਵਿੱਚ ਜਿਹੜਾ ਵਾਰਡ ਹੈ ਉਹਦੇ ਵਿੱਚ ਹੀ ਰਹਿਣੀ ਹੈ, ਤਾਂ ਤੁਹਾਨੂੰ ਇਹਨਾਂ ਸਭ ਚੀਜ਼ਾਂ ਬਾਰੇ ਤੁਹਾਡੇ ਤੋਂ ਪੁੱਛਿਆ ਜਾ ਸਕਦਾ ਹੈ ਪੇਪਰ ਦੇ ਵਿੱਚ। ਤਾਂ ਆਪਾਂ ਜ਼ਿਆਦਾ ਤੋਂ ਜ਼ਿਆਦਾ ਇਹੀ ਕੋਸ਼ਿਸ਼ ਕਰਾਂਗੇ ਕਿ ਮੈਡੀਕਲ ਦੇ ਰਿਲੇਟਡ ਆਪਾਂ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਸਮ ਹੈ ਉਹ ਸੋਲਵ, ਯਾਨੀ ਕਿ ਜਿਹੜੇ ਸਵਾਲ ਨੇ ਉਹ ਕੱਢੀਏ। ਅਤੇ ਬਾਕੀ ਜਿਹੜੇ ਟੌਪਿਕ ਰਹਿਣਗੇ ਜਿਵੇਂ ਕਿ ਰੀਜ਼ਨਿੰਗ ਹੋ ਗਈ ਤੁਹਾਡੀ, ਅਤੇ GK ਦੇ ਆਪਾਂ ਨਾਲ ਕਵਰ ਕਰੀ ਜਾ ਰਹੇ ਹਾਂ। ਰੀਜ਼ਨਿੰਗ ਹੋ ਗਿਆ, ਇੰਗਲਿਸ਼ ਹੋ ਗਿਆ, ਤਾਂ ਮੈਥ ਹੋ ਗਿਆ, ਉਹ ਘੱਟ ਨੰਬਰ ਦੇ ਆਉਣਗੇ ਤਾਂ ਆਪਾਂ ਉਹਨਾਂ ਨੂੰ ਬਾਅਦ 'ਚੋਂ ਕਰਾਂਗੇ। ਉਸ ਤੋਂ ਬਾਅਦ ਆਪਣਾ 7ਵਾਂ ਕੁਐਸਚਨ ਨੈਕਸਟ ਕੁਐਸਚਨ ਹੈ, ਯਾਨੀ ਕਿ ਸਰੀਰ ਦੇ ਵਿੱਚ ਸਭ ਤੋਂ ਜਿਹੜੀ ਵੱਡੀ ਹੱਡੀ ਹੈ ਉਹ ਕਿਹੜੀ ਹੁੰਦੀ ਹੈ। ਤਾਂ ਸਰੀਰ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਹੁੰਦੀ ਹੈ ਉਹ ਹੁੰਦੀ ਹੈ ਫੀਮਰ, ਜਿਹੜੀ ਕਿ ਜਾਂਗ ਯਾਨੀ ਕਿ ਆਪਣੀ ਲੱਤਾਂ ਨੂੰ ਜਿਹੜੀ ਗੋਡੇ ਤੋਂ ਉੱਪਰ ਤੱਕ ਜਿਹੜੀ ਹੱਡੀ ਹੁੰਦੀ ਹੈ ਉਹ ਹੁੰਦੀ ਹੈ ਆਪਣੀ ਫੀਮਰ ਦੀ। ਉਸ ਤੋਂ ਬਾਅਦ ਜਿਹੜਾ ਆਪਣਾ ਨੈਕਸਟ ਕੁਐਸਚਨ ਹੈ 8ਵਾਂ ਕੁਐਸਚਨ ਹੈ ਮਨੁੱਖ ਸਰੀਰ ਦੀ 8ਵਾਂ ਕੁਐਸਚਨ ਹੈ ਆਪਣਾ ਜਿਹੜਾ ਮਨੁੱਖ ਦਾ ਸਰੀਰ ਹੁੰਦਾ ਉਹਦੇ ਵਿੱਚ ਸਭ ਤੋਂ ਛੋਟੀ ਹੱਡੀ ਕਿਹੜੀ ਹੁੰਦੀ ਹੈ, ਉਹ ਹੁੰਦੀ ਹੈ ਸਟੈਪਿਜ, ਜਿਹੜੀ ਆਪਣੀ ਕੰਨ ਦੇ ਵਿੱਚ ਹੁੰਦੀ ਹੈ। ਉਸ ਤੋਂ ਬਾਅਦ ਸਭ ਤੋਂ ਆਪਣੀ ਸਰੀਰ ਦੀ ਸਭ ਤੋਂ ਮਜ਼ਬੂਤ ਹੱਡੀ ਕਿਹੜੀ ਹੁੰਦੀ ਹੈ, ਉਹ ਹੁੰਦੀ ਹੈ ਜਵਾੜੇ ਦੀ ਹੱਡੀ, ਜਿਹੜੀ ਆਪਣੀ ਸਭ ਤੋਂ ਮਜ਼ਬੂਤ ਹੁੰਦੀ ਹੈ। ਔਰ ਆਪਣੇ ਸਰੀਰ ਦੇ ਵਿੱਚ ਸਭ ਤੋਂ ਜਿਹੜਾ ਕਠੋਰ ਤੱਤਵ ਉਹ ਕਿਹੜਾ ਹੁੰਦਾ, ਉਹ ਹੁੰਦਾ ਐਨੀਮਲ। ਐਨੀਮਲ ਇਹ ਕਿੱਥੇ ਹੁੰਦਾ, ਆਪਣੇ ਦੰਦਾਂ ਦੇ ਉੱਪਰ ਜਿਹੜੀ ਪਰਤ ਜੀ ਨਹੀਂ ਚੜੀ ਹੁੰਦੀ, ਜਿਹੜੀ ਪੀਲੀ ਚਿੱਟੀ ਜਿਹੜੀ ਪਰਤ ਹੁੰਦੀ ਹੈ, ਇਹਨੂੰ ਐਨੀਮਲ ਕਹਿੰਦੇ ਨੇ। ਸਭ ਤੋਂ ਕਠੋਰ ਭਾਗ ਹੁੰਦਾ ਇਹ। ਉਸ ਤੋਂ ਬਾਅਦ ਆਪਣਾ ਅੱਜ ਦਾ 11ਵਾਂ ਕੁਐਸਚਨ ਇਹ ਹੈ ਕਿ ਜਿਹੜਾ ਇੱਕ ਸਮਾਨਿਆ ਮਨੁੱਖ ਹੁੰਦਾ ਉਹਦਾ ਰਕਤਚਾਪ ਯਾਨੀ ਕਿ ਬਲੱਡ ਪ੍ਰੈਸ਼ਰ ਉਹ ਕਿੰਨਾ ਹੁੰਦਾ। ਆਪਾਂ ਨਹੀਂ ਕਹਿੰਦੇ ਆਪਾਂ ਨੋਰਮਲ ਬਲੱਡ ਪ੍ਰੈਸ਼ਰ ਹੈ ਕਿ ਮੇਰਾ ਹਾਈ ਬਲੱਡ ਪ੍ਰੈਸ਼ਰ ਹੋ ਗਿਆ, ਮੇਰਾ ਲੋ ਬਲੱਡ ਪ੍ਰੈਸ਼ਰ ਹੈ। ਤਾਂ ਜਿਹੜਾ ਨੋਰਮਲ ਬਲੱਡ ਪ੍ਰੈਸ਼ਰ ਹੈ ਇੱਕ ਜਿਹੜਾ ਮਨੁੱਖ ਹੈ ਉਹਦਾ ਮਨੁੱਖ ਦਾ 18 ਤੋਂ 120 ਦੇ ਵਿੱਚ ਹੈ, ਉਹ ਹੋਣਾ ਚਾਹੀਦਾ। ਉਸ ਤੋਂ ਬਾਅਦ ਅਗਲਾ ਜਿਹੜਾ ਆਪਣਾ ਕੁਐਸਚਨ ਹੈ ਕਿ ਜਿਹੜਾ ਮਨੁੱਖ ਦਾ ਸਰੀਰ ਹੁੰਦਾ ਉਹਦੇ ਵਿੱਚ ਪਾਣੀ ਦੀ ਕਿੰਨੀ ਮਾਤਰਾ ਪਾਈ ਜਾਂਦੀ ਹੈ। ਤਾਂ 65 ਤੋਂ 80% ਆਪਣੇ ਸਰੀਰ ਦੇ ਵਿੱਚ ਪਾਣੀ ਹੁੰਦਾ ਹੈ। ਉਸ ਤੋਂ ਬਾਅਦ ਹੈ ਮਨੁੱਖ ਯਾਨੀ ਕਿ ਮਨੁੱਖ ਦਾ ਜਿਹੜਾ ਸਰੀਰ ਹੈ ਉਹਦੇ ਵਿੱਚ ਖੂਨ ਦੀ ਜਿਹੜੀ ਮਾਤਰਾ ਹੈ ਉਹ ਕਿੰਨੇ ਜਿਹੜੀ ਪਰਸੈਂਟ ਹੈ ਉਹ ਹੁੰਦੀ ਹੈ। ਤਾਂ 7% ਹੁੰਦੀ ਹੈ ਕਿਹਦੀ ਮਾਤਰਾ, ਮਨੁੱਖ ਦੇ ਸਰੀਰ ਦੇ ਵਿੱਚ ਰਕਤ ਯਾਨੀ ਕਿ ਖੂਨ ਦੀ ਮਾਤਰਾ। ਉਸ ਤੋਂ ਬਾਅਦ ਹੈ ਮਨੁੱਖ ਦਾ ਜਿਹੜਾ ਬਲੱਡ ਹੁੰਦਾ ਉਹਦੀ ਬਲੱਡ ਕੀ ਮਾਤਰਾ ਪਾਈ ਜਾਂਦੀ ਹੈ। ਆਪਣੇ ਜਿਹੜੇ ਮਨੁੱਖ ਦੇ ਸਰੀਰ ਦੇ ਵਿੱਚ ਕਿੰਨਾ ਜਿਹੜਾ ਬਲੱਡ ਹੈ ਉਹ ਪਾਇਆ ਜਾਂਦਾ ਹੈ। 5 ਤੋਂ 6 ਲੀਟਰ ਆਪਣੇ ਜਿਹੜੇ ਸਰੀਰ ਦੇ ਵਿੱਚ ਹੈ ਉਹ ਬਲੱਡ ਹੁੰਦਾ ਹੈ। ਉਸ ਤੋਂ ਬਾਅਦ ਹੈ ਜਿਹੜਾ ਮਨੁੱਖ ਦਾ ਸਰੀਰ ਹੁੰਦਾ ਹੈ ਹਿਊਮਨ ਬੋਡੀ, ਉਹਦੀ ਐਲਕਲੀਨ ਯਾਨੀ ਕਿ ਉਹਦਾ pH ਮਾਨ ਕਿੰਨਾ ਹੁੰਦਾ ਹੈ। ਜੇ ਤੁਸੀਂ 10ਵੀਂ ਦੇ ਵਿੱਚ ਕੈਮਿਸਟਰੀ ਦੇ ਵਿੱਚ ਪੜ੍ਹਿਆ ਹੋਣਾ, ਠੀਕ ਹੈ। pH ਕੀ ਹੁੰਦਾ, ਇੱਕ ਰੇਂਜ ਹੁੰਦੀ ਹੈ, ਠੀਕ ਹੈ। ਇੱਧਰਲੇ ਪਾਸੇ ਐਸਿਡ ਹੁੰਦਾ, ਇੱਧਰਲੇ ਪਾਸੇ ਬੇਸ ਹੁੰਦੀ ਹੈ, ਅਤੇ ਬੇਸ ਦਾ ਨੰਬਰ ਹੁੰਦਾ 14 ਅਤੇ ਐਸਿਡ ਦਾ ਹੁੰਦਾ 1 ਤੋਂ ਲੈ ਕੇ, ਠੀਕ ਹੈ ਨਾ। ਵਿੱਚ ਵਾਲੇ ਹੁੰਦਾ 7, ਯਾਨੀ ਕਿ ਨੋ ਐਸਿਡ ਨੋ ਬੇਸ, ਇਹ ਮੀਡੀਅਮ ਹੁੰਦਾ। ਤਾਂ ਆਪਣਾ ਜਿਹੜਾ ਹੈ ਹਿਊਮਨ ਬੋਡੀ ਦਾ ਉਹਦਾ ਜਿਹੜਾ pH ਹੈ ਉਹ ਕਿੰਨਾ ਹੁੰਦਾ, ਉਹ ਹੁੰਦਾ 7.4, ਯਾਨੀ ਕਿ ਆਪਾਂ ਐਸਿਡ ਤੋਂ ਥੋੜ੍ਹੇ ਜਿਹੇ ਅੱਗੇ ਯਾਨੀ ਕਿ ਬੇਸ ਦੇ ਵੱਲ ਆਪਾਂ ਹੁੰਦੇ ਹਾਂ। ਉਸ ਤੋਂ ਬਾਅਦ ਜਿਹੜਾ ਮਨੁੱਖ ਦਾ ਆਪਣਾ ਜਿਹੜਾ ਸਰੀਰ ਨੂੰ ਜਿਹੜਾ ਖੂਨ ਮਤਲਬ ਆਪਣੇ ਸਰੀਰ ਦੇ ਵਿੱਚ ਖੂਨ ਹੈ ਉਹ
कौन साफ करता है? तो किडनी जिहड़ा अपना जिहड़ा खून है वो साफ करती है। उस तो बाद रैड ब्लड सैल ਉਹਦਾ ਨਿਰਮਾਣ ਕਿੱਥੇ ਹੁੰਦਾ ਹੈ? ਰੈੱਡ ਬਲੱਡ ਸੈੱਲ ਤੇ ਆਪਾਂ ਤੁਸੀਂ ਦੇਖਿਆ ਹੋਣਾ ਸੁਣਿਆ ਹੋਣਾ ਰੈੱਡ ਬਲੱਡ ਸੈੱਲ ਹੁੰਦੇ ਨੇ ਜਿਹਨੂੰ RBC ਕਹਿੰਦੇ ਆ, ਠੀਕ ਹੈ, RBC ਤੇ ਦੂਜੇ ਹੁੰਦੇ ਨੇ ਵਾਈਟ ਬਲੱਡ ਸੈੱਲ WBC ਕਹਿੰਦੇ ਆ, ਠੀਕ ਹੈ। ਤੇ ਰੈੱਡ ਬਲੱਡ ਜਿਹੜੇ ਸੈੱਲ ਹੁੰਦੇ ਨੇ, ਠੀਕ ਹੈ, ਉਹਦਾ ਨਿਰਮਾਣ ਕਿੱਥੇ ਹੁੰਦਾ? ਉਹ ਹੁੰਦਾ ਅਸਥਮਜਾ ਮੇ। ਉਸ ਤੋਂ ਬਾਅਦ ਲਾਲ ਆਪਣਾ ਜਿਹੜਾ ਖੂਨ ਹੁੰਦਾ ਉਹਦਾ ਜਿਹੜਾ ਜੀਵਨ ਕਾਲ ਆ ਉਹ ਕਿੰਨੇ ਦਿਨ ਦਾ ਹੁੰਦਾ ਹੈ? ਜਿਹੜਾ ਆਪਣਾ ਲਾਲ ਖੂਨ ਹੁੰਦਾ ਉਹਦਾ ਇੱਕ ਕਣ ਦਾ ਜੀਵਨ ਕਾਲ ਹੈ ਉਹ 120 ਦਿਨ ਦਾ ਹੁੰਦਾ ਹੈ। ਉਸ ਤੋਂ ਬਾਅਦ ਜਿਹੜਾ ਵਾਈਟ ਬਲੱਡ ਆ, ਦੇਖੋ ਵਾਈਟ ਬਲੱਡ ਸੈੱਲ ਵੀ ਆ ਗਿਆ, ਉਹਦਾ ਜੀਵਨ ਕਾਲ ਯਾਨੀ ਕਿ ਉਹਦੀ ਦਿਨ ਕਿੰਨੇ ਦਾ ਹੁੰਦਾ? ਉਹ 1 ਤੋਂ 4 ਦਿਨ ਦਾ ਹੁੰਦਾ। ਉਸ ਤੋਂ ਬਾਅਦ ਵਾਈਟ ਬਲੱਡ ਸੈੱਲ ਮਤਲਬ ਕਿਸ ਚੀਜ਼ ਨੂੰ ਕਿਹਾ ਜਾਂਦਾ? ਤਾਂ ਲਿਕੋਸਾਈਟ ਨੂੰ ਜਿਹੜਾ ਵਾਈਟ ਬਲੱਡ ਸੈੱਲ ਹੈ ਉਹ ਕਿਹਾ ਜਾਂਦਾ ਹੈ। ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੋਵੇ ਮਤਲਬ ਹਿੰਦੀ ਤੇ ਪੰਜਾਬੀ ਦੇ ਵਿੱਚ, ਤਾਂ ਤੁਸੀਂ ਹਿੰਦੀ ਤਾਂ ਸਾਰਿਆਂ ਨੂੰ ਆਪਾਂ ਨੂੰ ਆਉਂਦੀ ਹੈ, ਤਾਂ ਤੁਸੀਂ ਇੱਥੇ ਵੀ ਦੇਖ ਸਕਦੇ ਹੋ ਕਿ ਇੱਥੇ ਕੀ ਲਿਖਿਆ ਹੋਇਆ, ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਣ। ਮੈਂ ਤਾਂ ਹੀ ਤੁਹਾਨੂੰ ਪੰਜਾਬੀ 'ਚ ਸਮਝਾ ਰਿਹਾ ਤਾਂ ਕਿ ਜਿਹੜਾ ਪੇਪਰ ਆ ਪੰਜਾਬੀ ਦੇ ਵਿੱਚ ਹੋਊਗਾ ਤਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਤੇ ਰੈੱਡ ਬਲੱਡ ਸੈੱਲ ਉਹ ਕਿਹਨੂੰ ਕਿਹਾ ਜਾਂਦਾ? ਉਹ ਕਹਿੰਦੇ ਇਰੀਥਰੋਸਾਈਟਸ ਨੂੰ। ਤੇ ਇਹ ਯਾਦ ਰੱਖਣਾ ਵਾਈਟ ਬਲੱਡ ਸੈੱਲ ਕਿਹਨੂੰ ਕਹਿੰਦੇ ਨੇ? ਉਹ ਹੁੰਦੇ ਨੇ ਲਿਊਕੋਸਾਈਟ। ਤੇ ਜਿਹੜਾ ਰੈੱਡ ਬਲੱਡ ਸੈੱਲ ਹੁੰਦਾ ਉਹ ਕਹਿੰਦਾ ਐਰੀਥਰੋਸਾਈਟ, ਠੀਕ ਹੈ। ਉਸ ਤੋਂ ਬਾਅਦ ਆਪਾਂ ਅਗਲਾ ਕੁਐਸਚਨ ਦੇਖਦੇ ਹਾਂ। ਸਰੀਰ ਦਾ ਜਿਹੜਾ ਟੈਂਪਰੇਚਰ ਹੈ ਉਹ ਕੌਣ ਉਸਨੂੰ ਨਿਯੰਤਰਿਤ ਰੱਖਦਾ ਹੈ? ਸਰੀਰ ਦੇ ਟੈਂਪਰੇਚਰ ਨੂੰ ਤੋਂ ਹੈਗਾ ਹਾਈਪੋਥੈਲੇਮਸ ਗਲੈਂਡ ਹੈ ਜਿਹੜਾ ਸਰੀਰ ਦਾ ਆਪਣਾ ਟੈਂਪਰੇਚਰ ਹੈ ਉਹਨੂੰ ਕੰਟਰੋਲ 'ਚ ਰੱਖਦਾ ਹੈ। ਉਸ ਤੋਂ ਬਾਅਦ ਕਿਹੜਾ ਯੂਨੀਵਰਸਲ ਡੋਨਰ ਹੈ, ਯਾਨੀ ਕਿ ਕਿਹੜਾ ਯੂਨੀਵਰਸਲ ਡੋਨਰ ਮਤਲਬ ਕਿਹੜਾ ਬਲੱਡ ਗਰੁੱਪ ਦਾ ਨਾਮ ਦੱਸਣਾ ਜਿਹੜਾ ਸਾਰਿਆਂ ਨੂੰ ਖੂਨ ਹੈ ਉਹ ਦਾਨ ਕਰ ਸਕਦਾ, ਦੇ ਸਕਦਾ, ਤਾਂ ਉਹ ਹੈ O ਨੈਗੇਟਿਵ। ਉਸ ਤੋਂ ਬਾਅਦ ਯੂਨੀਵਰਸਲ ਰਿਸੈਪਟਰ ਕਿਹੜਾ ਉਹ ਦੱਸਣਾ, ਯਾਨੀ ਕਿ ਜਿਹੜਾ ਸਾਰਿਆਂ ਤੋਂ ਖੂਨ ਲੈ ਸਕਦਾ ਹੈ ਉਹ ਹੈ AB ਨੈਗੇਟਿਵ ਜਿਹੜਾ ਸਾਰਿਆਂ ਤੋਂ ਖੂਨ ਲੈ ਸਕਦਾ ਹੈ। ਉਸ ਤੋਂ ਬਾਅਦ ਜਿਹੜਾ ਬਲੱਡ ਪ੍ਰੈਸ਼ਰ ਹੈ, ਬਲੱਡ ਪ੍ਰੈਸ਼ਰ ਆਪਣਾ ਸਰੀਰ ਦਾ ਜਿਹੜਾ ਬਲੱਡ ਪ੍ਰੈਸ਼ਰ ਉਹ ਕਿਹਦੇ ਨਾਲ ਮਾਪਿਆ ਜਾਂਦਾ ਹੈ? ਠੀਕ ਹੈ ਨਾ, ਯਾਨੀ ਕਿ ਕਿਹਦੇ ਨਾਲ ਆਪਾਂ ਉਹਨੂੰ ਮਾਪ ਸਕਦੇ ਹਾਂ? ਉਹਦਾ ਨਾਮ ਕੀ ਹੈ? ਉਹਦਾ ਨਾਮ ਹੈ ਮੈਨੋਮੀਟਰ, ਠੀਕ ਹੈ ਨਾ, ਮੈਨੋਮੀਟਰ, ਜਿਹਦੇ ਨਾਲ ਆਪਾਂ ਬਲੱਡ ਪ੍ਰੈਸ਼ਰ ਨੂੰ ਨਾਪ ਸਕਦੇ ਹਾਂ। ਬਲੱਡ ਬੈਂਕ ਆਪਣਾ ਜਿਹੜੇ ਸਰੀਰ ਦੇ ਵਿੱਚ ਬਲੱਡ ਬੈਂਕ ਕਿਹਨੂੰ ਕਿਹਾ ਜਾਂਦਾ? ਉਹ ਕਿਹਾ ਜਾਂਦਾ ਸਪਲੀਨ ਨੂੰ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਆਪਾਂ ਭੋਜਨ ਕਰਦੇ ਹਾਂ, ਠੀਕ ਹੈ, ਉਹਦਾ ਸਭ ਤੋਂ ਮੁੱਖ ਯਾਨੀ ਕਿ ਪਹਿਲਾ ਪੜਾਅ ਕਿਹੜਾ ਹੁੰਦਾ? ਉਹਦਾ ਮੂੰਹ ਆਪਣਾ ਸਭ ਤੋਂ ਪਹਿਲਾ ਪੜਾਅ ਹੁੰਦਾ ਜਿਹਦੇ ਵਿੱਚ ਆਪਣੀ ਪਾਚਨ ਕਿਰਿਆ ਉਹ ਸ਼ੁਰੂ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਆਪਣਾ ਭੋਜਨ ਆਪਾਂ ਜਦੋਂ ਸਰੀਰ ਦੇ ਵਿੱਚ ਚਲਾ ਜਾਂਦਾ ਤਾਂ ਉਹ ਕਿੱਥੇ ਸਟੋਰ ਹੁੰਦਾ? ਤਾਂ ਉਹ ਹੁੰਦਾ ਛੋਟੀ ਜਿਹੜੀ ਆਂਤ ਹੁੰਦੀ ਹੈ ਆਪਣੀ ਸਮਾਲ ਇੰਟੈਸਟਾਈਨ ਦੇ ਵਿੱਚੋਂ ਜਾ ਕੇ ਬਾਅਦ ਚੋਂ ਸਟੋਰ ਹੁੰਦਾ ਹੈ। ਉਸ ਤੋਂ ਬਾਅਦ ਪਿੱਤ ਤੁਸੀਂ ਸੁਣਿਆ ਹੋਣਾ, ਪਿੱਤ, ਠੀਕ ਹੈ, ਇਹ ਕਿੱਥੇ ਹੁੰਦਾ? ਠੀਕ ਹੈ, ਲੀਵਰ ਦੁਆਰਾ। ਉਸ ਤੋਂ ਬਾਅਦ ਵਿਟਾਮਿਨ A, ਇਹ ਕਿੱਥੇ ਹੁੰਦੀ ਹੈ ਆਪਣੇ? ਵਿਟਾਮਿਨ A ਯਕ੍ਰਿਤ ਮੇ। ਉਸ ਤੋਂ ਬਾਅਦ ਸਰੀਰ ਦਾ ਸਭ ਤੋਂ ਜਿਹੜੀ ਵੱਡੀ ਗਲੈਂਡ ਹੈ ਉਹ ਕਿਹੜੀ ਹੈ? ਉਹ ਹੈ ਲੀਵਰ, ਠੀਕ ਹੈ। ਵਿਟਾਮਿਨ A ਵੀ ਆਪਣੀ ਕਿੱਥੇ ਹੁੰਦੀ ਹੈ? ਲੀਵਰ ਦੇ ਵਿੱਚ ਸਟੋਰ। ਤੇ ਸਰੀਰ ਦਾ ਜਿਹੜਾ ਸਭ ਤੋਂ ਵੱਡੀ ਗ੍ਰੰਥੀ ਹੈ ਉਹ ਵੀ ਹੈ ਲੀਵਰ। ਤੇ ਸਭ ਤੋਂ ਛੋਟੀ ਗ੍ਰੰਥੀ ਹੈ ਪਿਚੁਇਟਰੀ ਗਲੈਂਡ। ਇਹ ਆਪਾਂ ਪਹਿਲਾਂ ਵੀ ਕੀਤਾ ਹੋਇਆ ਸੀਗਾ, ਪਿਛਲੇ ਦੋ ਕੁਐਸਚਨ ਹੈ ਪਿਛਲੀ ਵੀਡੀਓ ਦੇ ਵਿੱਚ ਆਪਾਂ ਕੀਤੇ ਸੀਗੇ। ਮਨੁੱਖ ਦੀ ਜਿਹੜੀਆਂ ਪਸਲੀਆਂ ਹੁੰਦੀਆਂ ਨੇ ਉਹਨਾਂ ਦੀ ਸੰਖਿਆ ਕਿੰਨੀ ਹੁੰਦੀ ਹੈ? 12 ਜੋੜੇ ਹੁੰਦੇ ਨੇ ਆਪਣੀ ਸਰੀਰ, ਆਪਣੀ ਜਿਹੜੀ ਪਸਲੀਆਂ ਹੁੰਦੀਆਂ ਨੇ ਉਹਨਾਂ ਦੇ 12 ਜੋੜੇ ਹੁੰਦੇ ਨੇ। ਤੇ ਹੱਡੀਆਂ ਆਪਣੀਆਂ ਕਿੰਨੀਆਂ ਹੁੰਦੀਆਂ ਨੇ? 206 ਹੱਡੀਆਂ ਆਪਣੇ ਸਰੀਰ ਦੇ ਵਿੱਚ ਹੁੰਦੀਆਂ ਨੇ। ਮਾਸਪੇਸ਼ੀਆਂ ਕਿੰਨੀਆਂ ਹੁੰਦੀਆਂ ਨੇ ਆਪਣੀਆਂ? 639 ਆਪਣੇ ਸਰੀਰ ਦੇ ਵਿੱਚ ਮਾਸਪੇਸ਼ੀਆਂ ਨੇ। ਲਾਰ ਯਾਨੀ ਕਿ ਆਪਣਾ ਜਿਹੜਾ ਥੁੱਕ ਹੈ ਸੈਲਾਈਵਾ, ਉਹਦੇ ਵਿੱਚ ਜਿਹੜਾ ਇੰਜ਼ਾਈਮ ਹੈ, ਕਿਹੜਾ ਇੰਜ਼ਾਈਮ ਪਾਇਆ ਜਾਂਦਾ? ਉਹ ਹੈ ਟਾਇਲਿਨ। ਟਾਇਲਿਨ ਜਿਹੜਾ ਇੰਜ਼ਾਈਮ ਹੈ ਆਪਣੇ ਸੈਲਾਈਵਾ ਯਾਨੀ ਕਿ ਥੁੱਕ ਦੇ ਵਿੱਚ ਪਾਇਆ ਜਾਂਦਾ ਹੈ। ਉਸ ਤੋਂ ਬਾਅਦ ਮੈਨ ਲਿੰਗ ਨਿਰਧਾਰਨ ਯਾਨੀ ਕਿ ਜਿਹੜਾ ਲਿੰਗ ਨਿਰਧਾਰਨ ਹੈ ਉਹ ਕਿੱਥੋਂ ਹੁੰਦਾ? ਉਹ ਹੁੰਦਾ ਮੈਨ ਕ੍ਰੋਮੋਸੋਮਸ। ਉਸ ਤੋਂ ਬਾਅਦ ਜਿਹੜਾ ਮਨੁੱਖ ਦਾ ਜਿਹੜਾ ਹਾਰਟ ਹੈ ਉਹ ਕਿੰਨੇ ਚੈਂਬਰ ਹੁੰਦਾ? ਤਾਂ ਹੁੰਦਾ 4 ਚੈਂਬਰ। ਉਸ ਤੋਂ ਬਾਅਦ ਹੈ ਸਰੀਰ ਦੇ ਵਿੱਚ ਸਭ ਤੋਂ ਜਿਹੜਾ ਵੱਡਾ ਔਰਗਨ ਉਹ ਕਿਹੜਾ ਹੁੰਦਾ? ਉਹ ਆਪਣੀ ਸਭ ਤੋਂ ਵੱਡਾ ਔਰਗਨ ਤਵਚਾ। ਆਪਣਾ ਜਿਹੜਾ ਸਰੀਰ ਹੈ, ਜਿਹੜੀ ਉੱਪਰਲੀ ਤਵਚਾ ਉਹ ਸਭ ਤੋਂ ਵੱਡਾ ਔਰਗਨ ਹੈ। ਤਾਂ ਇਹ ਸੀਗੇ ਆਪਣੇ ਅੱਜ ਦੇ 40 ਕੁਐਸਚਨ ਜਿਹੜੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਖਤਮ ਕਰ ਲੈਣੇ। ਤਾਂ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਨੋਟਸ ਤੁਹਾਨੂੰ ਜਿਹੜੇ ਉਹ ਪ੍ਰੋਵਾਈਡ ਕਰ ਦਿੱਤੇ ਗਏ ਨੇ। ਤੇ ਜੇਕਰ ਕਿਸੇ ਨੂੰ ਨੋਟਸ ਨਹੀਂ ਮਿਲੇ ਤਾਂ ਉਹ WhatsApp ਕਰ ਸਕਦਾ। WhatsApp ਦਾ ਜਿਹੜਾ ਨੰਬਰ ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਦੇ ਰੱਖਿਆ ਤੇ 125 ਰੁਪਏ ਜਿਹਦੀ ਫੀਸ ਹੈ ਉਹ ਰੱਖੀ ਗਈ ਹੈ। ਤੇ ਸਾਰੇ ਜਿਹੜੇ ਨੋਟਸ ਨੇ ਉਹ ਤੁਹਾਨੂੰ ਪ੍ਰੋਵਾਈਡ ਕੀਤੇ ਜਾਣਗੇ ਵਿਦ ਕਰੰਟ ਅਫੇਅਰਸ ਜਿਹੜੇ